देखा जावे तो देश के किसानों के बिना आम लोगों की जिंदगी नामुमकिन जही है। तो उही किसानों नू अपनी फसल नू उगाउण लई किन्नियां ही मुसीबतों का सामना भी करना पैंदा है। तो हुण असीं एक इहो जिही ही होर खबर तुहाडे सामने लैके आए हां, जिस विच दस्या जा रहा है कि सतलुज दरिया दे विच पानी दा वाह वधण दे कारण किसानों नू अपनी फसल दे खराब होण दा डर जिहड़ा हैगा ਉਹ ਸਤਾ ਰਿਹਾ ਹੈ। ਤੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਭਾਰੀ ਬਰਸਾਤ ਕਰਕੇ ਉਹਨਾਂ ਦੀ ਫਸਲਾਂ ਦਾ ਪਹਿਲਾਂ ਹੀ ਕਾਫੀ ਨੁਕਸਾਨ ਹੋ ਚੁੱਕਾ ਸੀ। ਤੇ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਸਰਕਾਰ ਵੱਲੋਂ ਕਾਫੀ ਫੈਸਲੇ ਜਿਹੜੇ ਨੇ ਉਹ ਲਿੱਤੇ ਜਾਂਦੇ ਨੇ, ਪਰ ਇਸ ਮੁਸੀਬਤ ਬਾਰੇ ਸਰਕਾਰ ਕੋਈ ਵੀ ਫੈਸਲਾ ਨਹੀਂ ਲੈ ਰਹੀ ਹੈ। ਤੇ ਕਿਸਾਨਾਂ ਦਾ ਇਹ ਵੀ ਕਹਿਣਾ ਹੈ ਕਿ ਜੇ ਸਰਕਾਰ ਇਸ ਮੁਸੀਬਤ ਦਾ ਕੋਈ ਫੈਸਲਾ ਨਹੀਂ ਲੈ ਸਕਦੀ ਤਾਂ ਉਹਨਾਂ ਨੂੰ ਮੁਆਵਜ਼ਾ ਦੇ ਦਿੱਤਾ ਜਾਵੇ ਤਾਂ ਕਿ ਉਹਨਾਂ ਦੇ ਨੁਕਸਾਨ ਦੀ ਭਰਪਾਈ ਕੀਤੀ ਜਾਵੇ ਤੇ ਕਿਸਾਨ ਜਿਹੜੇ ਨੇ ਉਹ ਹੋਰ ਕਰਜ਼ਦਾਰੀ ਨਾ ਬਣਨ, ਨਹੀਂ ਤਾਂ ਉਹਨਾਂ ਨੂੰ ਮੁਆਵਜ਼ਾ ਦੇ ਦਿੱਤਾ ਜਾਵੇ ਤਾਂ ਕਿ ਉਹ ਆਪਣੇ ਨੁਕਸਾਨ ਦੀ ਭਰਪਾਈ ਕਰ ਸਕਣ। ਤੇ ਇਸ ਤੋਂ ਇਲਾਵਾ ਸਰਕਾਰ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਬੰਦ ਦੇ ਨਾਲ ਜਿੰਨੇ ਵੀ ਪਿੰਡ ਨੇ ਉਹ ਆਪਣੇ ਘਰਾਂ ਵਿੱਚੋਂ ਆਪਣਾ ਸਮਾਨ ਕੱਢ ਦੇਣ ਤੇ ਉੱਥੋਂ ਦੀ ਕਿਤੇ ਦੂਰ ਚਲੇ ਜਾਣ ਤਾਂ ਕਿ ਉਹਨਾਂ ਦੀ ਜ਼ਿੰਦਗੀ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਖਤਰਾ ਨਾ ਹੋਵੇ। ਭੀਰ ਸਿੰਘ ਜੀ ਭਾਈ ਬਹੁਤ ਜੀ ਆਉਣ ਡਿਆ ਪਾਣੀ, 50,000 ਚੂਸਕ ਜੇ ਮੀਂਹ ਦਾ ਪਾਣੀ ਆਉਣ ਡਿਆ ਹੈ, 50,000 ਚੂਸਕ ਜੇ ਡੈਮ ਦਾ ਪਾਣੀ ਪਿੱਛੇ ਜੇ ਪਾਣੀ ਉਹ ਵੀ ਗਾਂਹ ਆਉਣਾ ਅਤੇ ਸਾਡੀਆਂ ਫਸਲਾਂ ਵਿੱਚ ਝੋਨੇ ਲਾਏ ਆ ਅਤੇ ਸਾਡਾ ਝੋਨਿਆਂ ਨੁਕਸਾਨ ਹੋਣਾ ਸਾਨੂੰ ਪਰ ਵੀ ਸਾਡਾ ਜੋ ਪਰਾਰ ਵੀ ਪਾਣੀ ਆਇਆ ਸਾਡਾ ਉਹਦਾ ਨੁਕਸਾਨ ਬਹੁਤ ਜ਼ਿਆਦਾ ਆਇਆ, 15-20 ਕਿੱਲੇ ਝੋਨਾ ਖਰਾਬ ਹੋ ਗਿਆ। ਸਾਨੂੰ ਕੋਈ ਸਰਕਾਰ ਦਾ ਸਾਨੂੰ ਕੋਈ ਮੁਆਵਜ਼ਾ ਨਹੀਂ ਦਿੱਤਾ ਗਿਆ, ਸਾਨੂੰ ਪੀਲੀਆ ਜੀ ਸਾਡਾ 15 ਕਿੱਲੇ ਝੋਨਾ ਖਰਾਬ ਹੋਇਆ ਜੀ। ਮੰਗ ਕਰ ਸਰਕਾਰ ਤੋਂ ਵੀ ਸਾਨੂੰ ਪਿਛਲਾ ਮੁਆਵਜ਼ਾ ਦਿੱਤਾ ਜਾਵੇ, ਸਾਨੂੰ ਕੋਈ ਸਰਕਾਰ ਨੇ ਸਾਨੂੰ ਮੁਆਵਜ਼ਾ ਨਹੀਂ ਦਿੱਤਾ। ਨਹੀਂ ਜੀ ਕੋਈ ਨਹੀਂ ਆਇਆ ਸੀ ਪਿੰਡ ਵਿੱਚ, ਤੁਹਾਨੂੰ ਮਿਲਿਆ ਕਿ ਲੋਸਮੈਂਟ ਗੁਰਦੁਆਰੇ ਕੀਤੀ ਗਈ ਹੈ ਕਿਸਾਨ ਜਿਹੜੇ ਲਾਗੇ ਆ? ਹਾਂਜੀ ਪਿੰਡ ਸਿਰੇ ਬਾਬੇ ਪੂਰਤਾਰੇ ਗੁਰਦੁਆਰੇ ਲੋਸਮੈਂਟ ਕੀਤੀ ਗਈ ਵੀ ਪਾਣੀ ਬਹੁਤ ਜ਼ਿਆਦਾ ਆਉਣ ਡਿਆ ਹੈ ਅਤੇ ਆਪਦੇ ਜਿਹੜੀ ਉੱਚੀਆਂ ਥਾਵਾਂ ਚੱਲ ਜਾਓ ਵੀ ਜਿਹੜੇ ਬਾਈਕਾਂ ਬੈਠੀਆਂ ਦਰਿਆ 'ਚ। ਕਿਹੜਾ ਪਿੰਡ ਤੁਹਾਡਾ? ਸਭਰਾ। ਕੀ ਕਹਿਣਾ ਚਾਹੁੰਦੇ ਜਿਹੜਾ ਅੱਜ ਦਰਿਆ 'ਚ ਪਾਣੀ ਜਿਹੜਾ ਕਾਫੀ ਆ ਚੁੱਕਾ? ਪਾਣੀ ਆਏ ਸਾਲ ਵੀਰ ਜੀ ਆਉਂਦਾ ਤੇ ਕੋਈ ਸਰਕਾਰ ਕਰਦੀ ਨਹੀਂ, ਦਰਿਆ ਵੇਦੀ ਜਾਣ ਡਿਆ ਭਾਈ ਦੇ, ਕੋਈ ਸਾਨੂੰ ਮੁਆਵਜ਼ਾ ਨਹੀਂ ਮਿਲਣ ਡਿਆ, ਕੋਈ ਗੱਲ ਨਹੀਂ ਬਾਤ ਨਹੀਂ। ਸਰਕਾਰ ਤੋਂ ਇਹ ਮੰਗ ਚਾਹੁੰਦੇ ਹਾਂ ਵੀ ਸਾਨੂੰ ਕੋਈ ਨਾ ਕੋਈ ਮੁਆਵਜ਼ਾ ਮਿਲੇ, ਸਾਡਾ ਪਾਣੀ ਦਰਿਆ ਦੇ ਵਿੱਚ ਪਾਣੀ ਜਾਣ ਡਿਆ ਭਾਈ ਦੇ ਵੇਦੀ। ਜਿਸ ਤਰ੍ਹਾਂ ਕਿ ਤੁਹਾਨੂੰ ਮਿਲਿਆ ਕਿ ਗੁਰਦੁਆਰੇ 'ਚ? ਹਾਂਜੀ ਕੱਲ੍ਹ ਸ਼ਾਮੀ ਗੁਰਦੁਆਰੇ ਅਨਾਊਂਸਮੈਂਟ ਕੀਤੀ ਬਾਬੇ ਪੂਰਨਾ ਸਿੰਘ ਗੁਰਦੁਆਰੇ ਦੇ, ਅੱਜ ਨੂੰ ਸੁਬਹਾ ਵੇਖਣਾ ਦਰਿਆ ਭਰਦਾ ਜਾਣ ਡਿਆ, ਪਾਣੀ ਆਉਣ ਡਿਆ ਪਿੱਛੇ ਬਹੁਤ ਜ਼ਿਆਦਾ। ਕੀ ਫਸਲ ਦਾ ਨੁਕਸਾਨ ਹੋ ਸਕਦਾ? ਹੋ ਸਕਦਾ ਜੀ, ਆਏ ਸਾਲ ਹੁੰਦਾ ਜੀ। ਹਾਂ ਕੀ ਮੰਗ ਕਰਦੇ ਜੀ ਹੁਣ ਸਰਕਾਰ ਤੋਂ? ਇਹ ਆ ਵੀ ਸਰਕਾਰ ਮੁਆਵਜ਼ਾ ਕੋਈ ਸਾਡਾ ਸੋਚੇ ਕੋ ਕਰੇ। ਤੁਹਾਡੀ ਫਸਲ ਸਾਡੇ ਹੁਣ ਇੱਥੇ ਪੈ ਲਈ ਹੈ, ਕੁਛ ਬੰਨੋ ਦਰਿਆਓਂ ਅਗਲੇ ਪਰਲੇ ਪਾਰ ਟੱਪ ਗਈ, ਕੁਛ ਪਾਣੀ ਦੇ ਵਿੱਚ ਵਾ ਦਰਿਆ ਦੇ ਵਿੱਚ, ਅਤੇ ਕੁਛ ਬੰਨ ਦੇ ਨਾਲ ਥੋੜ੍ਹੀ ਜੀ ਉਹ ਵੀ ਫਸਲ ਨਾਲ ਮਰ ਜਾਣੀ ਜੇ ਪਾਣੀ ਆ ਗਿਆ। ਸਾਡਾ ਕੋਈ ਮਸਲਾ ਹੱਲ ਹੋਣਾ ਚਾਹੀਦਾ, ਸੋਚਣਾ ਚਾਹੀਦਾ ਕੋਈ ਸਰਕਾਰ ਨੂੰ। ਕਾਰ ਸਿੰਘ ਜੀ। ਕਿਹੜਾ ਪਿੰਡ ਤੁਹਾਡਾ? ਸਭਰਾ ਪਿੰਡ ਹੈ। ਕੀ ਕਹਿਣਾ ਚਾਹੁੰਦੇ ਜਿਹੜਾ ਦਰਿਆ 'ਚ ਅੱਜ? ਕਹਿਣਾ ਬਹੁਤ ਪਾਣੀ ਹਰ ਸਾਲ ਆ ਜਾਂਦਾ, ਬਹੁਤ ਨੁਕਸਾਨ ਕਰਦਾ ਹੈ, ਇਹ ਸਰਕਾਰਾਂ ਨੂੰ ਸੋਚਣਾ ਚਾਹੀਦਾ ਵੀ ਖਰਚਾ ਪਾਣੀ ਦੇਣਾ ਚਾਹੀਦਾ, ਜੋ ਨੁਕਸਾਨ ਹੁੰਦਾ ਵਾ ਫਸਲਾਂ ਖਰਾਬ ਹੋ ਜਾਂਦੀਆਂ ਇਸ ਸਾਲ ਹੀ। ਜਿਸ ਤਰ੍ਹਾਂ ਕਰਦੀ ਹੈ ਦਿੰਦੀ ਰਹਿੰਦੀ ਕੁਛ ਨਹੀਂ ਗੀ, ਕੋਈ ਨਾ ਕੋਈ ਮੁਆਵਜ਼ਾ ਦਿੱਤਾ ਜਾਵੇ ਫਸਲ ਬਰਬਾਦ ਹੁੰਦੀ ਆਏ ਸਾਲ ਹੀ, ਜਾਂ ਇਹਦਾ ਪਾਣੀ ਦਾ ਪ੍ਰਬੰਧ ਕੀਤਾ ਜਾਵੇ, ਕੋਈ ਨਹਿਰਾਂ ਕੱਢੀਆਂ ਜਾਣ ਅਤੇ ਜੇ ਆਏ ਸਾਲ ਨੁਕਸਾਨ ਹੁੰਦਾ ਹੀ ਨਾ ਹੋਵੇ। ਕਿੰਨਾ ਕੁ ਪਾਣੀ ਆ ਚੁੱਕਾ ਰੱਟ ਜਾਂਦਾ ਜਾਣਾ? ਪਾਣੀ ਬਹੁਤ ਜ਼ਿਆਦਾ ਆ ਜਾਂਦਾ ਏ। ਜਿਸ ਤਰ੍ਹਾਂ ਤੁਹਾਨੂੰ ਮਿਲਿਆ ਕਿ ਪਿੰਡ ਸਭਰਾਂ ਦੇ ਵਿੱਚ ਗੁਰਦੁਆਰਿਆਂ ਦੇ ਵਿੱਚ ਅਲੋਸਮੈਂਟ ਕੀਤੀ ਜਾ ਰਹੀ ਹੈ, ਜਿਹੜੇ ਕਿਸਾਨ ਦਰਿਆ ਦੇ ਬਿਲਕੁਲ ਨਾਲ ਲੱਗਦੇ ਆ ਉਹ ਆਪਣੀ ਜਗ੍ਹਾ ਵਿਹਲੀ ਕਰ ਦੇਣ ਰਿਹਾਇਸ਼ੀ ਤਾਂ? ਉਹ ਜਿਨ੍ਹਾਂ ਦੀ ਆਪਾਂ ਰਿਹਾਇਸ਼ ਥਾਂ ਬਣੇ ਆ ਫਸਲਾਂ ਛੱਡ ਕੇ ਕਿੱਥੇ ਜਾਣਗੇ, ਘਰ ਕਿੱਥੇ ਛੱਡ ਕੇ ਕਿੱਥੇ ਜਾਣਗੇ, ਜਿਹੜੇ ਬੰਨੋ ਅੰਦਰ ਆਪਦਾ ਕਾਰੋਬਾਰ ਸਾਰਾ ਇਹਨਾਂ ਦਾ ਇੱਧਰ ਸਿਲਸਿਲਾ ਵਾ, ਅਤੇ ਉਹਨਾਂ ਕਿੱਥੇ ਜਾਣਾ, ਬੇਕਾਰ ਹੋ ਜਾਂਦੇ ਆ ਉਹ, ਫਸਲਾਂ ਖਰਾਬ ਹੋ ਜਾਂਦੀਆਂ ਵਾ, ਸਾਰਾ ਸਮਾਨ ਰੁੜ ਜਾਂਦਾ ਉਹਨਾਂ ਦਾ ਇਸ ਸਾਲ ਹੀ। ਇਹਦੇ ਬਾਰੇ ਸਰਕਾਰ ਨੂੰ ਸੋਚਣਾ ਚਾਹੀਦਾ, ਕੌਣ ਕਰਨਾ ਚਾਹੀਦਾ ਵਾ, ਕੋਈ ਨਹਿਰ ਕੱਢੀ ਜਾਵੇ, ਕੋਈ ਨਾ ਕੋਈ ਪ੍ਰਬੰਧ ਕੀਤਾ ਜਾਵੇ ਇਹਦਾ ਪਾਣੀ ਦਾ। ਹੁਣ ਸਾਰੀ ਫਸਲ ਜਿਹੜੀ ਆਪਣਾ ਖਰਾਬ ਹੋ ਜਾਂਦੀ ਆ ਇਸ ਸਾਲ, ਜ਼ਮੀਨਾਂ ਉੱਦਾਂ ਪਈਆਂ ਬੇਵਾਹਾਂ ਦੀ। ਇਹਦੇ ਬਾਰੇ ਸਰਕਾਰ ਨੂੰ ਸੋਚਣਾ ਚਾਹੀਦਾ ਕੁਛ।